हेलो जी, सत श्री अकाल, गुड मॉर्निंग, वेलकम बैक टू आवर YouTube चैनल मिस्टर एंड मिसेस रियल लाइफ। होप तुसी सारे बहुत वधिया हो। एक चीज मैं पहले सानू कहना चाहूंगा, वधिया हो गए सारे, हंसदे खेडदे हो गए, ब्लॉग डेली देखदे हो गए। ते आज दा ब्लॉग स्टार्ट करन तों पहले असीं तुहाडे नाल बहुत जरूरी गल करना चाह रहे हां, जो है लास्ट ब्लॉग दे लई। सो जिहड़ा तुसीं लास्ट प्रैंक ब्लॉग देखा सीगा, उस च बहुत सारी मिसअंडरस्टैंडिंग हो गई सी, बहुत सारे कमेंट आए सी कि इन्हां ने मैनूं मारिया, बट ऐदां दा कुछ नहीं हैगा। पर थैंक यू सो मच सारयां नूं, इन्नी फिकर होई कि इन्ना सपोर्ट दिखा ली ना दे लई, थैंक यू सो मच, क्योंकि अज तक इन्ने कमेंट मतलब सानू दोनों नूं लैके नहीं आए। हाँ, बट इन्हों ने मैनू मारिया नहीं सी, इन्हों ने मैनू बहुत आराम नाल किता सीगा, जिस पर जो वीडियो च दिखा ऐदा दिखा कि बहुत जोर दी मारिया, पर इन्होंने मैनू अज तक कभी मारिया ना, मेरे हाथ चुके आ और ना साड़ी लड़ाई मुंह वाली हुंदी आ, बट ऐदा दी कभी जिदा नॉर्मल हो सकदी हो जांदी। ते एक चीज मैं होर तुहानू लोकां नूं दस दवां कि जिहड़ा 30,000 रुपए वाली मैं गल बोली हुई ना कि हाँ पेक्या वाले च कोई ऐसा कुछ नहीं है, कोई नहीं गए पेक्या वाले, कोई पैसे नहीं गए कुदर, कोई पैसे नहीं आते, अगर उन्होंने मर्जी तो दे सकते हैं, मैं कभी हाँ नहीं बोलूंगा, ना ही बोलूंगा, नहीं चाहिए। सो इदा तो कुछ नहीं है, ना उतो जाते हैं ना उतो आते हैं, असं सब सब बहुत सही हाँ, बहुत वधिया। सो इदा तो कुछ नहीं सी, बाकी थैंक यू सो मच कि तुसी सारे ने इन्ना प्यार जताया, बाकी जो इन्हां दी छवि बन गई है कल वाला ब्लॉग देखने तो बाद इदा ते बिल्कुल नहीं। मैं एक चीज तुहानू होर दस्सां, ब्लॉग दा मैनू पता चल चुका है कि प्रैंक हो रहा, जदों मैं कमरे च एंटर होंदे सर दिख गया सीगा कैमरा लगा, तो मैनू लगा ए कर रही, लेकिन साडे ना बाद चो पता चलिया कि मम्मी ने कीता, मैनू लगा ए कर रही है प्रैंक हरजी ना मिलके, क्योंकि मेरी अलमारी च कभी भी मैं पैसे नहीं रखदा, मैं पैसे इन्हों आके हमेशा फड़ाए ने। हाँ कल मैनू पता चल, मैनू लगा सी ए कर रही है प्रैंक मेरे ते, तां मैं जानबूझ के थोड़ा थोड़ा मैनू मार रहे सी, हौली हौली मारिया सी कि ए बोलेगी कुछ, बट एंड च ओ व्लॉग सो जो प्रैंक दी ना मिसअंडरस्टैंडिंग होगी इन्हां नूं, पर ओ प्रैंक मम्मी ने कर दो, सानूं पता नहीं सी ओ क्लिप, सानूं बाद मैनूं लगा ऐ कर गया गल सी, इत्थे खत्म। ते जो अगर गल करी अज दे व्लॉग दी, सो थंबनेल तुसी सारयां ने पढ़ ही लिया, अज दा व्लॉग है साडी बेबी दे बारे, अरनाज दे बारे, ते अज आपां सारियां गल्लां करांगे तुहाडे नाल ओहदे बारे खुल के, कि पहली चीज तुसी बहुत ज्यादा प्यार दित्ता लास्ट वीडियो, तां करके आपां वीडियो लेके आए आ, ते इत्थे वी तुहानूं क्लिप सारियां वेखण नूं मिलणगीआं, नाल कोल आपां हसी मजाक करदे तुहानूं वीडियो दिखावांगे। ते सब तों पहली चीज आउंदी आ अनाज दा बर्थडे, अनाज दा बर्थडे है 28 अक्टूबर 2020, ते करोना डे चल रहा सी, जस्ट लॉकडाउन तो बाद अनाज हुई सी, अनाज हुई सी, ते हुण आपां गल करांगे सब तों पहला ओहदी फर्स्ट फोटो जिहड़ी तुहानूं दिखदी पई आ ऑन डिस्प्ले, इहदे विच मतलब वो मूवमेंट से जो कि यार तेरे साथ मैं शेयर करना चाह जावगा कि हाँ एक प्यो जो पहली बार अपनी कुड़ी को देखता ना, वो भी मतलब जो मतलब गिनती तो 3 या 4 मिनट हो जो से पैदा हुए वो पल ही अलग होंगे, ते ए उस टाइम दी हले वॉश नहीं फोटो, हां वॉश नहीं हुई सी, और उस तो बाद जो सेकंड फोटो हुन तानू स्क्रीन ते दिख रही है साडे जदों बेबी नु पहला कपड़ा पहनाया जांदा है, चोला पहनाया जाता है, मम्मी नाल भी पापा नाल भी, ते मैं उस टाइम अवेलेबल नहीं सी, मैं कुछ समान लैन गया सी, मेरी फोटो रह गई कोई नहीं, एक है फोटो ते एक है दूसरी फोटो जिहड़ी तुहानू अनाज दी दिख रही है ना, इस तो बाद 3-4-5 फोटोज होर हैगियां असीं वड्डियां कराईआं होईआं, सो ए उस तो बाद ए ओहदी फर्स्ट वीडियो जो कि जसमीत ने खुद बनाई सी, और पहली बार जसमीत ने ए मूवमेंट महसूस किया था, माँ ने पहली बार अपनी धी हाथ पकड़ी ना, जेदी जेदी फैमिली दे विच अगर एप्पल आया होएगा ना, तो प्लीज कमेंट करके जरूर दस्यो कि किदा दी, क्योंकि एक्सपीरियंस बहुत वधिया ना, तुसी वीडियो च देख सकदे हो स्माइल कर लिया। उस बाद गल करी इस वीडियो दी, आफ्टर 3 डेज जदों मैनू डिस्चार्ज मिलिया हॉस्पिटल तो, क्योंकि अब ऑपरेट नाल हुई सी अरनाज, आफ्टर डिस्चार्ज फिर इन्होंने गड्डी ते लिखवाया सी माय फर्स्ट राइड विद माय फैमिली, मैं हॉस्पिटल तो घर आंदे वक्त मेरी गड्डी ते बैक साइड ते गुब्बारे लगे सी गड्डी दे, ते एफ ए क्लिप हैगी जदों अरनाज दी घर फर्स्ट टाइम अरनाज आई सी ना, जदों एंटर हुई सी, तो फिर असीं ओह पैरां ते लगा के ना रेड कलर, ते फिर असीं दीवार ते छुपा, घर विच चा सब नूं चढ़ चुका सी, मतलब ए समझो बच्चों तो लैके ना वड्डिया तक सब नूं चा चढ़ चुका सी, क्योंकि घरे ना पहली बार साडे मतलब ए समझो मेरे टाइम तो बाद सिद्धा अज पहली बार घरे बच्चा आया सी, है ना, काफी टाइम बाद नहीं हरजी तो बाद, काफी टाइम बाद घरे बच्चा आया सी। उस तो बाद ए तुसी देख सकदे इत्थे 11 दिन हो गए सी अरनाज नूं, 11 दिन तो बाद उन्हें अमृत छकाया गया सी, बाबा जी आए सी गुरुद्वारे तो पाठ करके, ते फिर अमृत बना के छका के गए सी,
ਉਸ ਤੋਂ ਬਾਅਦ ਤੁਸੀਂ ਇਹ ਦੇਖ ਰਹੇ ਹੋ ਕਿ ਅਰਨਾਜ਼ ਹੈ। ਅਰਨਾਜ਼ ਜਦੋਂ 1 ਮੰਥ ਦੀ ਹੋਈ ਸੀਗੀ ਤੇ ਉਹਦੇ ਛੋਟੇ ਵਾਲੀ ਫੋਨ ਨੇ ਦਿੱਲੀ ਤੋਂ ਭੇਜਿਆ ਸੀ ਅਰਨਾਜ਼ ਦੇ ਲਈ। ਤੇ ਅਰਨਾਜ਼ ਦੀ ਫਸਟ ਮੰਥ ਇੱਥੇ ਕੰਪਲੀਟ ਹੁੰਦਾ ਹੈ ਤੇ ਬਹੁਤ ਜ਼ਿਆਦਾ ਨਾ ਅੱਛਾ ਫੀਲ ਸੀਗਾ ਉਹ ਸਾਨੂੰ ਤੇ ਮਤਲਬ ਉਹ ਮੰਥ ਵਿੱਚ ਇੰਨਾ ਮਜ਼ਾ ਹੈ ਨਾ ਕਿ ਪਤਾ ਚੱਲਦਾ ਸੀ ਹਾਂ ਸਾਡੇ ਘਰ ਨਾ ਕੋਈ ਨੰਨੀ ਜਾਨ ਆਈ ਹੈ ਸਾਡੇ ਦਿਲਾਂ 'ਚ। ਮਤਲਬ ਉਹਨੇ ਉਨੇ ਟਾਈਮ 'ਚ ਬੇਬੀ ਨੇ ਇੰਨਾ ਥਾਂ ਬਣਾ ਲਿਆ ਨਾ ਤੁਸੀਂ ਸੋਚ ਨਹੀਂ ਸਕਦੇ। ਉਹ ਤਾਂ ਪਹਿਲੇ ਦਿਨ ਤੋਂ ਹੀ ਬਣ ਜਾਂਦਾ ਸੋ ਬਹੁਤ ਫ੍ਰੈਸ਼ ਉਹਦੇ ਨਾਲ। ਮਤਲਬ ਨਾ ਹਰ ਪਲ ਇੱਕ ਇੱਕ ਦਿਨ ਸਾਨੂੰ ਐਵੇਂ ਲੱਗਦਾ ਕਦੋਂ ਹੁਣ ਕੀ ਕਰੇਗੀ ਅਗਲੀ ਇਹਦੀ ਹਰਕਤ ਕੀ ਹੋਏਗੀ ਕਦੋਂ ਹੋਏਗੀ ਜਾਂ ਕਦੋਂ ਬੋਲੇਗੀ ਕਦੋਂ ਉਹਦੇ ਕੀ ਹੋਏਗਾ ਐਵੇਂ ਮੈਂ ਸੋਚਣਾ ਚਾਲੂ ਕਰਦਾ। ਸੋ ਉਹਨਾਂ ਦੇਖ ਰਹੇ ਹੋ ਜਦੋਂ ਜਿਹੜੀ ਭੂਆ ਨੇ ਉਹਦੇ ਕੇਕ ਭੇਜਿਆ ਸੀ ਫਿਰ ਅਸੀਂ ਕੇਕ ਕਟਿੰਗ ਕਰਵਾਇਆ ਸੀ ਉਦੋਂ ਵੱਡੇ ਵਾਲੇ ਦੀਦੀ ਹਿਨਾ ਦੀਦੀ ਇੱਥੇ ਅਵੇਲੇਬਲ ਸੀਗੇ ਪੰਜਾਬ ਆਏ ਹੋਏ ਸੀ ਤੇ ਤੁਸੀਂ ਦੇਖ ਸਕਦੇ ਹੋ ਨਾਲ ਨੂੰ ਨਾਸ ਕਿੱਦਾਂ ਮੂੰਹ ਬਣਾ ਰਹੀ ਹੈ ਔਰ ਤੁਸੀਂ ਫੇਸ ਦਾ ਡਿਫਰੈਂਸ ਵੀ ਦੇਖ ਸਕਦੇ ਹੋ ਕਿ ਸ਼ਕਲ ਕਿੰਨੀ ਬਦਲਦੀ ਹੈ ਇੱਥੇ ਦੇਖਿਓ ਨਾਲ ਨੂੰ ਹੁਣ ਫਿਰ ਅੱਗੇ ਦੇਖਿਓ ਤੇ ਸੱਚੀ ਵਿੱਚ ਦੇਖਿਓ ਜ਼ਰੂਰ ਤੁਹਾਨੂੰ ਐਂ ਚੀ ਪਤਾ ਚੱਲੇਗੀ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਉਸ ਤੋਂ ਬਾਅਦ ਉਹਨਾਂ ਫੋਟੋ ਦੇਖ ਲਓ ਇੱਥੇ ਅਰਨਾਜ਼ ਹੋ ਗਈ ਸੀ ਸਵਾ ਮਹੀਨੇ ਦੀ ਅਸੀਂ ਉਹਨੂੰ ਜਠੇਰੇ ਮੱਥਾ ਟਿਕਾਉਣ ਲਈ ਲੈ ਕੇ ਗਏ ਸੀਗੇ ਉਹਦੇ ਦੀ ਫੋਟੋ ਹੈ ਇਹ ਮੰਮੀ ਪਾਪਾ ਦੇ ਨਾਲ ਫੋਟੋ ਹੈ ਉਹਦੀ ਔਰ ਉਹ ਸਾਰੇ ਰਸਤੇ ਸੁੱਤੀ ਗਈ ਸੀ ਸਾਰੇ ਰਸਤੇ ਸੁੱਤੀ ਆਈ ਸੀ। ਡੈਡੀ ਦਾ ਹੋਇਆ ਸੀ ਐਕਸੀਡੈਂਟ ਤੇ ਡੈਡੀ ਦਾ ਅੱਜ ਤਾਂ ਪੱਟੀ ਹੈ ਤਾਂ ਉੱਚੀ ਨੂੰ ਮਾਈਨ ਨਾ ਕਰਿਓ। ਪਾਪਾ ਐਕਸੀਡੈਂਟ ਹੋ ਗਏ ਪਾਪਾ ਦਾ ਐਕਸੀਡੈਂਟ ਹੋ ਗਿਆ ਸੀਗਾ ਜਦੋਂ ਨਾਲ ਨੂੰ ਅੰਮ੍ਰਿਤ ਛਕਾਇਆ ਸੀ ਨਾ ਜਿਸ ਦਿਨ ਉਸ ਦਿਨ ਉਸ ਤੋਂ ਬਾਅਦ ਮੇਰੀ ਜੀ ਤੇ ਨਾਲ ਦੀ ਫੋਟੋ ਇੱਥੇ ਵੀ ਅਰਨਾ ਸੋਈ ਰਹੀ ਹੈ ਉਹ ਹਰ ਜਗ੍ਹਾ ਸੁੱਤੀ ਰਹੀ ਹੈ ਮਤਲਬ ਉਹਨੇ ਸੁੱਤੀ ਜਾਂਦੀ ਸੀ ਸੁੱਤੀ ਆਉਂਦੀ ਸੀ। ਮੈਂ ਕਿੱਥੇ ਲੈ ਕੇ ਜਾਣਾ ਸੀ ਸਭ ਤੋਂ ਬੈਸਟ ਮੂਮੈਂਟ ਹੈ ਕਿ ਅਗਰ ਤੁਸੀਂ ਬੱਚੇ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ ਹੋ ਨਾ ਤੇ ਤੁਸੀਂ ਸਭ ਤੋਂ ਵਧੀਆ 6 ਮਹੀਨੇ ਤੱਕ 3 ਮਹੀਨੇ ਤੋਂ ਬਾਅਦ ਤਾਂ 6 ਮਹੀਨੇ ਹੈ 3 ਮਹੀਨੇ ਤੁਸੀਂ ਬੱਚੇ ਨੂੰ ਕਿੱਥੇ ਵੀ ਲੈ ਕੇ ਜਾਓ ਤੇ ਆਰਾਮ ਨਾਲ ਤੁਸੀਂ ਘੁੰਮ ਕੇ ਖਾ ਸਕਦੇ ਹੋ ਪੀ ਸਕਦੇ ਹੋ ਕੁਝ ਵੀ ਕਰ ਸਕਦੇ ਹੋ ਤੇ 6 ਮਹੀਨੇ ਤੋਂ ਬਾਅਦ ਤੁਹਾਡੀ ਨਾਨੀ ਆ ਜਾਏਗੀ ਉਸ ਤੋਂ ਬਾਅਦ ਬੱਚੇ ਕੁਝ ਖਾਣ ਵੀ ਨਹੀਂ ਦਿੰਦਾ। ਉਸ ਤੋਂ ਬਾਅਦ ਉਹਨਾਂ ਫੋਟੋ ਦੇਖੋ ਜਦੋਂ ਅਸੀਂ ਫਸਟ ਟਾਈਮ ਬੀਨ ਬੈਗ ਲੈ ਕੇ ਆਏ ਸੀ ਨਾ ਫਿਰ ਅਰਨਾਜ਼ ਦੀ ਇਹ ਫਸਟ ਫੋਟੋ ਹੈ ਬੀਨ ਬੈਗ ਦੇ ਨਾਲ। ਹਾਂਜੀ ਸਾਡੇ ਬੇਬੀ ਦੀ ਤੇ ਬਹੁਤ ਜ਼ਿਆਦਾ ਨਾ ਹੈਰਾਨ ਹੋ ਗਈ ਸੀ ਤੇ ਹੁਣ ਨੈਕਸਟ ਕਲਿੱਪ ਜੇ ਤੁਸੀਂ ਵੇਖਣ ਲੱਗੇ ਹੋ ਵੇਖਿਓ ਜੀ ਫਟਾਫਟ ਦੇਖੋ। ਸਰ ਹੁਣ ਜਿਹੜੀ ਨੈਕਸਟ ਕਲਿੱਪ ਆ ਰਹੀ ਹੈ ਉਹ ਆ ਰਹੀ ਹੈ ਇੱਥੇ ਨਾਲ 2 ਮੰਥ ਦੀ ਹੈਗੀ ਔਰ ਉਹ ਦਾਦੂ ਉਹਨੂੰ ਗਾਣਾ ਸੁਣਾ ਰਿਹਾ ਕਿਦਾਂ ਲੱਗ ਗਾਣਾ ਸੁਣ ਸੁਣ ਆਜ ਮੇਰੇ ਦਾਦੂ ਦੇ ਸ਼ਬਦ ਤੂੰ ਹੀ ਕਰਦੀ ਹੈ ਨਾਲ ਮੈਂ 2-3 ਦਿਨ ਦੀ ਹੋ ਗਈ ਹਾਂ ਬਸ ਕੀ ਪੂਰੇ ਮਾਰ ਰਹੇ ਆ ਰੈਡੀ ਹੋ ਜਾਣਾ ਤੇ ਉਸ ਇਹ ਫੋਟੋ ਮੇਰੀ ਪਰਸਨਲੀ ਬਹੁਤ ਫੇਵਰੇਟ ਫੋਟੋ ਹੈ ਉਹਦੀ ਸਾਰੀ ਫੋਟੋਜ਼ ਮੇਰੀ ਫੇਵਰੇਟ ਫੋਟੋ ਹੈ ਬਟ ਇਹ ਵਾਲੀ ਮੋਸਟ ਫੇਵਰੇਟ ਫੋਟੋ ਹੈ ਕਿਉਂਕਿ ਇਹ 'ਚ ਉਹਨੇ ਮੰਕੀ ਕੈਪ ਪਾਈ ਹੈ ਕਿਉਂਕਿ ਉਹ ਨੋਰਮਲ ਕੈਪ ਹੁੰਦੀ ਸੀ ਨਾ ਉਹ ਉਤਾਰ ਦਿੰਦੀ ਸੀ ਫਿਰ ਅਸੀਂ ਉਹਨੂੰ ਮੰਕੀ ਕੈਪ ਪਾਏ ਉਹ ਉਤਾਰ ਨਹੀਂ ਸਕਦੇ ਸੀ ਪਰ ਇਹ ਬਹੁਤ ਕਿਊਟ ਲੱਗ ਰਹੀ ਹੈ ਵਿੱਚ। ਹੁਣ ਤੁਹਾਨੂੰ ਜਿਹੜੀ ਫੋਟੋ ਵੇਖਣ ਨੂੰ ਮਿਲਣ ਵਾਲੀ ਹੈ ਨਾ ਉਹ 'ਚ ਤੁਸੀਂ ਬਹੁਤ ਜ਼ਿਆਦਾ ਹੱਸੋਗੇ ਵੀ ਕਿਉਂਕਿ ਫੇਸ ਦੇਖੋ ਨਾ ਨਾਜ਼ਰ ਨਾ ਸ਼ਰਾਰਤੀ ਸ਼ਰਾਰਤੀ ਫੇਸ ਤੇ ਇੱਥੇ ਬੈਠੀ ਹੈਗੀ ਹੈ ਘਰੇ ਤੇ ਬਹੁਤ ਜ਼ਿਆਦਾ ਮਸਤੀ ਵਾਲਾ ਫੇਸ ਬਣਾ ਰਹੀ ਹੈ ਰਜਾਈ ਦੀ ਢੋ ਲੈ ਕੇ ਤੇ ਹੁਣ ਇਸ ਫੋਟੋ ਦੀ ਗੱਲ ਕਰਦੇ ਹਾਂ ਫੋਟੋ ਅੰਮ੍ਰਿਤਸਰ ਦੀ ਅਸੀਂ 3 ਜਨਵਰੀ ਪਿਛਲੇ ਇਸੇ ਸਾਲ 3 ਜਨਵਰੀ ਨੂੰ ਅੰਮ੍ਰਿਤਸਰ ਗਏ ਸੀਗੇ ਤੇ ਇੱਥੇ ਅਰਨਾਸ ਕੁਛ 2 ਮਹੀਨੇ ਦੀ ਹੋਈ ਸੀਗੀ 2 ਸਵਾ ਦੇ ਦੇਖੋ ਕਿਹਨੇ ਗੋਲੂ ਮੋਲੂ ਹੈ ਸਭ ਤੋਂ ਪਹਿਲੀ ਸਾਡੇ ਘਰ ਦਾ ਗੋਲ ਗੱਪਾ। ਹੁਣ ਜਿਹੜੀ ਤੁਹਾਨੂੰ ਵੀਡੀਓ ਦਿਖਾਵਾਂਗੇ ਨਾ ਉਹ ਵੀਡੀਓ ਵੇਖੋ ਮੰਮੀ ਨਾਲ ਕਿੱਦਾਂ ਅਰਨਾਜ਼ ਹੱਸ ਖੇਡ ਰਹੀ ਹੈ ਇਹ ਵੀਡੀਓ ਦੀ ਫਸਟ ਵੀਡੀਓ ਜਿਹੜੀ ਤੁਹਾਨੂੰ ਵੇਖਣ ਨੂੰ ਮਿਲਣ ਵਾਲੀ ਹੈ ਐਵੇਂ ਹੱਸਦੀ ਖੇਡਦੀ ਤੇ ਵੇਖਿਓ ਤੇ ਇੱਥੇ ਵੇਖੋ ਮੰਮੀ ਕਿੱਦਾਂ ਗੱਲਾਂ ਕਰ ਰਹੀ ਆਪਾਂ ਗੱਲਾਂ ਸੁਣਦੇ ਹਾਂ ਸੀ ਅਨਰੋਤਿਕਾ ਦੀ ਅਰੁਣ ਫੋਨ ਦੇਖ ਲਿਆ ਅਰੁਣ ਹੱਸੇਗਾ ਨਹੀਂ ਅਰੁਣ ਬਹੁਤ ਸ਼ਾਤੀ ਵਿੱਚ ਵੇਖ ਲਿਆ ਤੇ ਮੰਮੀ ਕਿੱਦਾਂ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਕਿ ਮੰਮੀ ਦੇ ਨਾਲ ਉਹਦੀ ਹੁੰਗਾਰੀ ਵੀ ਭਰਦੀ ਸੀ ਤੇ ਉਸ ਤੋਂ ਬਾਅਦ ਅਗਲੀ ਫੋਟੋ ਜਿਹੜੀ ਅਗਲੀ ਕਲਿੱਪ ਲੈ ਕੇ ਆਉਂਦੇ ਆ ਉਹ ਦੇਖੋ ਉਸੇ ਦਿਨ ਦੀ ਥੋੜੀ ਦੇਰ ਬਾਅਦ ਅਰਨਾਜ਼ ਅੱਗੋਂ ਹੱਸ ਕੇ ਆਵਾਜ਼ਾਂ ਮਾਰਦੀ ਆ ਬਾਬਾ ਜੀ ਹਾਂ ਬਾਬਾ ਜੀ ਜਾਣਾ ਹਾਂ ਕਿੱਥੇ ਜਾਣਾ ਕਦੋਂ ਜਾਣਾ ਬਾਬਾ ਜੀ ਚਲੀਏ ਬਾਬਾ ਜੀ ਚਲੀਏ ਚਲੋ ਉਸ ਤੋਂ ਅੱਗੇ ਚੱਲਦੇ ਉਸ ਤੋਂ ਬਾਅਦ ਇਹ ਕਲਿੱਪ ਤੇ ਇਹ ਕੰਮ ਤੋਂ ਆਏ ਸੀਗੇ ਤੁਸੀਂ ਮੈਂ ਉਸ ਟਾਈਮ ਘਰ ਆਇਆ ਸੀ ਤੇ ਕਲਿੱਪ ਤੁਸੀਂ ਵੇਖੋ ਹੁਣ ਤੇ ਕਲਿੱਪ ਤੁਸੀਂ ਵੇਖ ਰਹੇ ਹੋ ਉਹਦੇ ਵਿੱਚ ਅਰਨਾਜ਼ ਮੇਰੇ ਨਾਲ ਹੋ ਰਹੀ ਹੈ ਦੇਖ ਬਹੁਤ ਜ਼ਿਆਦਾ ਕਿਊਟ ਹੁੰਦਾ ਹੈ ਮੈਂ ਬੜਾ ਆਉਂਦਾ ਉਸ ਤੋਂ ਬਾਅਦ ਇਹ ਵਾਲੀ ਕਲਿੱਪ ਹੈ ਕਲਿੱਪ ਦੀ ਗੱਲ ਕਿੱਦਾਂ ਭੁੱਲ ਸਕਦੇ ਹਾਂ ਇਹ ਜਦੋਂ ਅਰਨਾਜ਼ ਮਤਲਬ 1.25 ਮਹੀਨੇ ਤੋਂ ਬਾਅਦ ਜਦੋਂ ਪੈਕ ਕੇ ਜਾਣਾ ਹੁੰਦਾ ਤੇ ਮੈਂ ਜਦੋਂ ਜਨਵਰੀ 'ਚ ਪੈਕ ਕੇ ਗਈ ਸੀ ਨਾ ਇਸੇ ਸਾਲ ਜਨਵਰੀ 'ਚ ਦਿੱਲੀ ਤੇ ਫਿਰ ਇਹ ਸਾਡੀ ਚਾਚੀ ਦੇ ਘਰ ਦੀ ਆ ਦੇਖੋ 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 ਖਾਂਦੀ ਉਹਦੇ ਹੱਥ 'ਚ ਮਤਲਬ ਹੈਂਡਕਫ ਪਾਏ ਰੱਖਿਆ ਸੀ ਉਹਦੇ ਕਰਕੇ ਚੱਕ ਨਹੀਂ ਸਕਦੀ ਸੀ ਔਰ ਮੂੰਹ ਉਹਦਾ ਪਹੁੰਚ ਨਹੀਂ ਸਕਦੀ ਕਿਉਂਕਿ ਉਹਨੂੰ ਕੱਪੜੇ ਬਹੁਤ ਪਾਏ ਹੋਏ ਹਾਂ ਉਹਨੇ ਮਿਟੈਂਸ ਕਰਕੇ ਉਹ ਬਹੁਤ ਦੇਖੋ ਦੇਖੋ ਠੀਕ ਹੈ ਫੋਟੋ ਹੈਗੀ ਹੈ ਸਾਡੀ ਵਾਪਸੀ ਆਉਂਦੀ ਜਦੋਂ ਅਸੀਂ ਦਿੱਲੀ ਤੋਂ ਵਾਪਸੀ ਆ ਰਹੇ ਸੀਗੇ ਤੇ ਫਿਰ ਅਸੀਂ ਕਿੱਥੇ ਰੁਕੇ ਸੀ ਸੁਖਦੇਵ ਢਾਬਾ ਅਮਰੀਕ ਸੁਖਦੇਵ ਤੇ ਉੱਥੇ ਆਪਾਂ ਮੂਰਸਲ ਰੁਕ ਕੇ ਪਰੌਂਠੇ ਖਾ ਲਈ ਮਤਲਬ ਕੁਛ ਵੀ ਖਾ ਲਈ ਰੁਕੇ ਸੀ ਤੇ ਆਪਾਂ ਉੱਥੇ ਆ ਫੋਟੋ ਖਿੱਚੀ ਸੀਗੀ ਤੇ ਬਹੁਤ ਸੋਹਣੀ ਫੋਟੋ ਸੀ ਆ ਸਾਡੀ ਤੇ ਕਾਫੀ ਟਾਈਮ ਤੱਕ ਆਪਾਂ ਇਹਨੂੰ ਸਿੰਗ ਸੇਵਰ ਬਣਾਈ ਰੱਖਿਆ ਆਏ ਆਏ
ਇੱਥੇ ਗੱਲਾਂ ਇੱਥੇ ਲਿਟਰਲੀ ਆਏ ਆਏ ਕਹਿਣਾ ਸ਼ੁਰੂ ਹਾਂ ਪਹਿਲੀ ਮਤਲਬ ਪਹਿਲਾ ਵਰਡ ਇਹਦੇ ਮੂੰਹ ਤੋਂ ਨਿਕਲਣਾ ਚਾਲੂ ਹੋਇਆ ਤੇ ਤੁਸੀਂ ਕਲਿੱਪ ਦੇਖੋ ਆਏ ਆਏ ਅਰੂ ਐ ਵਾਲੀ ਕਲਿੱਪ ਮੈਂ ਕਿੱਦਾਂ ਭੁੱਲ ਸਕਦੀ ਹਾਂ ਇਹਨੂੰ ਫਸਟ ਟਾਈਮ ਅਸੀਂ ਨਾ ਸੂਟ ਪਾਇਆ ਸੀਗਾ ਪਜਾਮੀ ਔਰ ਉੱਪਰ ਸ਼ਰਟ ਛੋਟੀ ਜੀ ਜਿਹਦੇ ਜੋ ਬਹੁਤ ਜ਼ਿਆਦਾ ਕਿਊਟ ਲੱਗ ਰਹੀ ਸੀ ਤੁਸੀਂ ਉਹਦੀ ਫੋਟੋ ਦੇਖੋ ਤੁਸੀਂ ਉਹਦੀ ਸਮਾਈਲ ਵੀ ਦੇਖ ਸਕਦੇ ਹੋ ਤੁਸੀਂ ਉਹਦੀ ਬਹੁਤ ਜ਼ਿਆਦਾ ਮਤਲਬ ਕਿਊਟੈਸਟ ਲੱਗਦੀ ਸੀ ਉਹਦਾ ਸਾਨੂੰ ਬਹੁਤ ਜ਼ਿਆਦਾ ਹੁਣ ਵੀ ਲੱਗਦੀ ਆ ਹੁਣ ਉਲਟਾ ਹੋਰ ਜ਼ਿਆਦਾ ਲੱਗਣ ਲੱਗ ਗਈ ਆ ਇਹ ਦੇਖੋ ਹੁਣ ਤੁਸੀਂ ਜਿਹੜੀ ਵੀਡੀਓ ਵੇਖੋਗੇ ਉਹ ਤੁਸੀਂ ਵੀਡੀਓ ਵੇਖੋਗੇ ਸਨੈਪਚੈਟ ਸਟੋਰੀ ਸਾਡੀ ਤੇ ਵੇਖੋ ਇੰਜੋਏ ਕਰਿਓ ਤੇ ਦੇਖੋ ਇਹਦੇ ਵਿੱਚ ਕਿੰਨੀ ਸੋਹਣੀ ਮਤਲਬ ਉਹ ਲੱਗ ਰਹੀ ਆ ਉਸ ਤੋਂ ਬਾਅਦ ਤੁਸੀਂ ਉਹ ਨਾਵਲੀ ਕਲਿੱਪ ਦੇਖੋ ਇਸ ਕਲਿੱਪ 'ਚ ਵੀ ਉਹ ਖੇਲ ਰਹੀ ਹੈ ਮੰਮੀ ਦੇ ਨਾਲ ਇੱਥੇ ਉਹ ਉਂਗਾਰੇ ਭਰਦੀ ਆ ਉਂਗਾਰੇ ਭਰਨੀ ਸ਼ੁਰੂ ਹੋ ਗਈ ਸੀ ਉਹ ਮਾਰਚ ਤੱਕ ਨਾ ਮਾਰਚ ਤੋਂ ਮਤਲਬ ਐ ਸਮਝ ਲਓ 4 ਮਹੀਨੇ ਤੱਕ ਬੱਚਾ ਉਂਗਾਰੇ ਭਰਨਾ ਚਾਲੂ ਹੋ ਗਿਆ ਚਾਲੂ ਹੋ ਗਈ ਸੀ ਉਹ ਉਸ ਤੋਂ ਬਾਅਦ ਇਹ ਫੋਟੋ ਨਾ ਅੱਛੀ ਇਸ ਲਈ ਇਹ ਫੋਟੋ ਮੇਰੇ ਅਜੇ ਤੱਕ ਯਾਦ ਹੈ ਠੰਡ ਨਾ ਚਲੀ ਗਈ ਸੀ ਇਹ ਫੋਟੋ ਮਾਰਚ ਦੇ ਲਿੱਤੀ ਹੋਈ ਆ ਠੰਡ ਚਲੀ ਗਈ ਸੀ ਬਟ ਔਰ ਅਸੀਂ ਸਾਰੇ ਕੱਪੜੇ ਵਿੱਚ ਰੱਖਦੇ ਸੀਗੇ ਬੈੱਡ 'ਚ ਸਾਰੇ ਸਰਦੀਆਂ ਦੇ ਕੱਪੜੇ ਸਡਨਲੀ ਇੱਕ ਦਿਨ ਬਹੁਤ ਤੇਜ਼ ਬਾਰਿਸ਼ ਹੋਈ ਮੌਸਮ ਬਣ ਗਿਆ 3-4 ਦਿਨ ਫਿਰ ਠੰਡ ਹੋ ਗਈ ਸੋ ਕੈਪ ਅਰੂ ਨੂੰ ਬਹੁਤ ਵੱਡੀ ਸੀ ਫਿਰ ਵੀ ਅਸੀਂ ਪਵਾ ਦਿੱਤੀ ਕਿ ਠੰਡ ਬਹੁਤ ਹੈ ਪਵਾ ਦਿਓ ਇੱਧਰ ਆ ਜੀ ਤੇ ਜਿਹੜੀ ਹੁਣ ਤੁਸੀਂ ਕਲਿੱਪ ਵੇਖ ਰਹੇ ਹੋ ਉਹ ਤੇ ਕਲਿੱਪ ਆ ਗਈ ਹੈ ਤੁਹਾਡੇ ਸਾਹਮਣੇ ਵੀਡੀਓ ਇੱਥੇ ਅਨਾਜ਼ ਨੂੰ ਮੈਂ ਲਿਆ ਕੇ ਦਿੱਤਾ ਸੀ ਮਿਕੀ ਮਾਊਸ ਤੇ ਉਹਨੂੰ ਵੇਖ ਕੇ ਉਹਨੂੰ ਅੱਗੋਂ ਦੀ ਉਹਨੂੰ ਵਾਜਾ ਮਾਰਦੀ ਸੀ ਤੇ ਵੇਖੋ ਇੰਨਾ ਸੋਹਣਾ ਪਲ ਹੁੰਦਾ ਸੀ ਨਾ ਤੇ ਹੁਣ ਵੀ ਉਹ ਮਿਕੀ ਮਾਊਸ ਨੂੰ ਛੱਡਦੀ ਨਹੀਂ ਤੁਹਾਨੂੰ ਯਾਦ ਨਹੀਂ ਹੈ ਪਹਿਲੇ ਇੱਥੇ ਆ ਖੇਡ ਰਹੀ ਸੀ ਉਸ ਤੋਂ ਬਾਅਦ ਜਦੋਂ ਥੋੜੀ ਜਿਹੀ ਵੱਡੀ ਹੋਈ ਥੋੜੀ ਵੱਡੀ ਸੀ ਫਿਰ ਡਰਨਾ ਚਾਲੂ ਹੋ ਗਈ ਸੀ ਫਿਰ ਡਰ ਕੇ ਫਿਰ ਉਹਦਾ ਡਰ ਨਿਕਲੇ ਤੇ ਹੁਣ ਉਹ ਤੇ ਫੇਰ ਵਾਪਸ ਖੇਲਦੀ ਆ ਹਾਂ ਤੇ ਅਗਲੀ ਕਲਿੱਪ ਦੀ ਗੱਲ ਹੁਣ ਆਉਂਦੀ ਆ ਅਗਲੀ ਕਲਿੱਪ ਫੇਰ ਆ ਗਿਆ ਆਪਾਂ ਸਨੈਪਚੈਟ ਵਾਲੀ ਨੂੰ ਲੈ ਕੇ ਤੇ ਤੁਸੀਂ ਦੇਖੋ ਤੇ ਇਹਦੇ ਵਿੱਚ ਅਰਨਾਸ ਕੀ ਕਰ ਰਹੀ ਆ ਡੌਗੀ ਬਣੀ ਹੈ ਡੌਗੀ ਪਰ ਦੇਖੋ ਕਿ ਨਹੀਂ ਮਤਲਬ ਕਿੰਨੀ ਸਵੀਟ ਜੀ ਲੱਗਦੀ ਪਈ ਆ ਔਰ ਉਹਨੂੰ ਹੁਣ ਬੋਲੇ ਨਾ ਡੌਗੀ ਆਏ ਕਰਗੀ ਹੂੰ ਹੂੰ ਦੇਖੋ ਇੱਥੇ ਅਰਨਾਸ ਨੇ ਜਸਟ ਬਹਿਣਾ ਸਿੱਖਿਆ ਸੀਗਾ ਸਰਾਣਿਆਂ ਦਾ ਸਹਾਰਾ ਲੈ ਕੇ ਨਾ ਪਿਲੋਜ਼ ਦਾ ਸਹਾਰਾ ਲੈ ਕੇ ਫਿਰ ਅਸੀਂ ਉਹਨੂੰ ਇੱਥੇ ਬਿਠਾ ਦਿੰਦੇ ਸੀ ਪਿਲੋਜ਼ ਦਾ ਸਹਾਰਾ ਲੈ ਕੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਉਹਦਾ ਸ਼ੈਤਾਨੀ ਮੂੰਹ ਇਹਦੇ ਬਾਰੇ ਤੁਸੀਂ ਦੱਸੋ ਇਹ ਹੁਣ ਜਿਹੜੀ ਇੱਕ ਵੀਡੀਓ ਤੁਸੀਂ ਵੇਖ ਰਹੇ ਹੋ ਹੁਣ ਤੁਹਾਡੇ ਡਿਸਪਲੇ ਤੇ ਆ ਗਈ ਹੈ ਜੋ ਇਹ ਅਨਾਸ ਸਾਡੇ ਬਨੇ ਮਤਲਬ ਬਾਲਕਨੀ ਜਦੋਂ ਆਪਾਂ ਜਾ ਕੇ ਬੈਠਦੇ ਸੀ ਨਾ ਤੇ ਪਿਜਨ ਆਉਂਦੇ ਪਿਜਨ ਮਤਲਬ ਕਬੂਤਰ ਜਿਹੜੇ ਗਰਦਨ ਹਲਕੀ ਹਲਕੀ ਟੇਢੀ ਕਰਕੇ ਵੇਖਦੇ ਤੇ ਇੱਥੇ ਅਨਾਸ ਉਹ ਬੋਲੇ ਪਿਜਨ ਆ ਕੇ ਪਿਜਨ ਅਨਾਸ ਦੀ ਗਰਦਨ ਟੇਢੀ ਕਰਕੇ ਵੇਖਦੀ ਸੀ ਅਨਾਸ ਨੋਟਿਸ ਕਰਦੀ ਸੀ ਪਿਜਨ ਨੇ ਇਦਾਂ ਕੀਤਾ ਫਿਰ ਅਨਾਸ ਵੀ ਇਦਾਂ ਕਰਦਾ ਕਰਨ ਲੱਗ ਗਈ ਸੀ ਟੇਢੀ ਗਰਦਨ ਕਰਕੇ ਉਸ ਤੋਂ ਬਾਅਦ ਇਹ ਕਲਿੱਪ ਤੁਸੀਂ ਦੇਖ ਰਹੇ ਹੋ ਹੋਲੀ ਦੀ ਕਲਿੱਪ ਅਰਨਾਸ ਦੀ ਫਸਟ ਹੋਲੀ ਆਈ ਸੀ ਸੋ ਅਸੀਂ ਛੋਟੇ ਛੋਟੀ ਜੋ ਉਹਦੇ ਲਈ ਗਨ ਵਾਲੀ ਪਿਚਕਾਰੀ ਲੈ ਕੇ ਆਈ ਸੀ ਮੰਮੀ ਦੇ ਮੈਂ ਪਾਣੀ ਪਵਾਇਆ ਸੀ ਹਾਂ ਮੰਮੀ ਦੇ ਪਾਣੀ ਪਵਾਇਆ ਸੀਗਾ ਦੇਖੋ ਤੁਸੀਂ ਅਰਨਾਸ ਉਸ ਤੋਂ ਬਾਅਦ ਇਹ ਫੋਟੋ ਰੈਂਡਮ ਕਲਿੱਕ ਕੀਤੀ ਗਈ ਹੈ ਰੈਂਡਮ ਜੀਤ ਦੇ ਫੋਨ ਤੋਂ ਮਤਲਬ ਕੋਈ ਐਦਾਂ ਹੀ ਅਰਨਾਸ ਨੇ ਐਦਾਂ ਕੀਤਾ ਤੇ ਜੀਤ ਨੇ ਫੋਟੋ ਖਿੱਚਤੀ ਔਰ ਇਹ ਫੋਟੋ ਬੈਸਟ ਫੋਟੋ ਹੈ ਉਹਦੀ ਆ ਦੇਖੋ ਜਿੱਦਾਂ ਤੁਹਾਨੂੰ ਦੱਸਿਆ ਕਿ ਉਹਨੂੰ ਸਰਾਣੇ ਰੱਖ ਕੇ ਬਿਠਾਉਣਾ ਸਟਾਰਟ ਕੀਤਾ ਸੀ ਤੇ ਉਹ ਬੈਠੇ ਆ ਤੇ ਉਹਦੀ ਸਟਾਰਟ ਤੋਂ ਦੇਖੋ ਗੱਲਾਂ ਬਹੁਤ ਕਰਦੀ ਆ ਸੀ ਉਸ ਤੋਂ ਬਾਅਦ ਟਾਈਮ ਆਈ ਸੀ ਫਸਟ ਟਾਈਮ ਪਾਪਾ ਲੈ ਕੇ ਆਏ ਸੀਗੇ ਕਿਉਂਕਿ ਪਾਪਾ ਕਹਿ ਰਹੇ ਸੀ ਕਿ ਮੈਂ ਉਹਨੂੰ ਬਾਹਰ ਘੁਮਾਉਣਾ ਹੁੰਦਾ ਕਿਉਂਕਿ ਉਹਨਾਂ ਕੋਲੋਂ ਚੱਕੀ ਜਾਂਦੀ ਨਹੀਂ ਜ਼ਿਆਦਾ ਦੇਰ ਤੱਕ ਫਿਰ ਉਹ ਪ੍ਰਾਈਮ ਲੈ ਕੇ ਆਏ ਸੀ ਫਿਰ ਇਹ 'ਚ ਰੋਜ਼ ਸ਼ਾਮੀ ਘੁੰਮਣ ਜਾਂਦੀ ਸੀ ਪਾਪਾ ਦੇ ਤੇ ਹੁਣ ਜਿਹੜੀ ਕੋਈ ਪਿਕ ਵੇਖ ਰਹੇ ਹੋ ਨਾ ਇਹ ਪਿਕ ਹੈਗੀ ਹੈ ਅਨਾਸ ਦੀ ਨੈਕਸਟ ਜਿਹਦੇ ਵਿੱਚ ਆਪਾਂ ਦੇਖ ਰਹੇ ਹੋ ਇਹਦੇ ਵਿੱਚ ਇੱਕ ਮਿਨੀਅਨਸ ਲੈ ਕੇ ਦਿੱਤਾ ਸੀ ਤੇ ਮੈਨੂੰ ਇੱਕ ਲੈ ਕੇ ਦਿੱਤਾ ਸੀ ਜਦੋਂ ਤੁਸੀਂ ਵੇਖਿਆ ਮਿਕੀ ਮਾਊਸ ਤੇ ਇਹਨਾਂ ਦੋਨਾਂ ਦਾ ਬਿੰਗ ਬੈਂਗ ਤੇ ਬੈ ਕੇ ਜੋ ਹੱਸ ਹੱਸ ਕੇ ਖੇਡਦੀ ਸੀ ਨਾ ਬਹੁਤ ਅੱਛਾ ਸੀ ਉਹ ਤੇ ਹੁਣ ਮੇਨ ਕਲਿੱਪ ਤੁਸੀਂ ਵੇਖੋ ਇਹਦੇ ਦੇ ਵਿੱਚ ਦੋਨੋਂ ਮਾਂ ਧੀ ਕਿੱਦਾਂ ਬਣੀਆਂ ਹੋਈਆਂ ਮੈਂ ਤੁਹਾਨੂੰ ਇੱਕ ਇੰਪ੍ਰੈਸ਼ਨ ਕਰਕੇ ਦਿਖਾਉਂਦਾ ਐਦਾਂ ਕਿੱਦਾਂ ਦੇਖੋ ਦੇਖੋ ਤੁਸੀਂ ਹੁਣ 1 2 3 ਤੇ ਇੱਕ ਵਾਰ ਜੋ ਤੁਹਾਨੂੰ ਸੁਣਾਈ ਦੇ ਰਹੀ ਹੈ ਧੀ ਦਿਖਾਓ ਤੇ ਤੇ ਦੋਨੋਂ ਜਾਨੀ ਸਨੈਪਚੈਟ ਦਾ ਫਿਲਟਰ ਲਗਾ ਕੇ ਬੈਠੀਆਂ ਸੀ ਤੇ ਉਸ ਅਨਾਸ ਕਿਦਾਂ ਚੁੱਪ ਅਨਾਸ ਨੂੰ ਫਰੰਟ ਕੈਮਰਾ ਆਨ ਕਰਕੇ ਕਿਤੇ ਦਿਖਾ ਦਿੰਦੇ ਸੀ ਨਾ ਅਨਾਸ ਖੁਸ਼ ਹੋ ਜਾਂਦੀ ਸੀ ਹੈਰਾਨ ਹੋ ਜਾਂਦੀ ਸੀ ਅਨਾਸ ਇਹ ਕੀ ਭੁੱਲ ਗਿਆ ਤੇ ਹੁਣ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਦੇਖਣ ਲੱਗੇ ਹੋ ਉਹ ਚ ਅਨਾਸ ਖਾ ਰਹੀ ਆ ਓਰੀਓ ਬਿਸਕੁਟ ਵੇਖੋ ਕਿੰਨਾ ਜ਼ਿਆਦਾ ਪੂਰਾ ਮੂੰਹ ਇਹਨੇ ਲਪੇੜਿਆ ਨਹੀਂ ਹੋਰ ਨਾ ਇਹਨੇ ਫਸਟ ਟਾਈਮ ਬਿਸਕਿਟ ਖਾ ਸੀ ਓਰੀਓ ਬਿਸਕੁਟ ਤੁਸੀਂ ਦੇਖ ਸਕਦੇ ਹੋ ਉਹਦੀ ਹਾਲਤ ਕੀ ਹੋਈ ਆ ਬਿਸਕਿਟ ਦੀ ਵੀ ਔਰ ਅਨਾਸ ਦੀ ਵੀ ਮਤਲਬ ਪੂਰੀ ਉੱਤੇ ਲੈ ਕੇ ਚੱਲੇ ਦੇ ਲਿਬੜੀ ਪਈ ਆ ਮੂੰਹ ਤੋਂ ਹੱਥ ਹੋ ਕੇ ਸਭ ਕੁਝ ਕੱਪੜੇ ਮੂੰਹ ਹੱਥ ਸਾਰਾ ਕੁਝ ਤੇ ਹੁਣ ਵੀਡੀਓ ਦਿਖਾ ਰਿਹਾ ਇੱਚ ਅਨਾਸ ਦੇ ਮਤਲਬ ਨਾ ਜੋ ਦੰਦ ਰੱਖ ਲਏ ਸੀ ਇਹ ਮਤਲਬ ਦਿਖਾਉਣਾ ਕਿੰਨੇ ਇਹ ਜ਼ਿਆਦਾ ਟਾਈਮ ਦੀ ਨਹੀਂ 21 ਜੁਲਾਈ ਦੀ ਫੋਟੋਜ਼ ਆਈ ਆ ਐਵਰੀ ਵੀਡੀਓ ਸੌਰੀ ਤੁਸੀਂ ਵੇਖਿਓ ਇਹਦੇ ਵਿੱਚ ਅਨਾਸ ਦੇ ਦੰਦ ਰੱਖੇ ਤੇ ਅਨਾਸ ਨਵਾਂ ਨਵਾਂ ਹੱਸਣਾ ਐਦਾਂ ਸਿੱਖੀ ਸੀ ਵੇਖਿਓ ਜੋ ਕਿ ਮੈਂ ਹੁਣ ਵੀ ਤੁਹਾਨੂੰ ਬੜੇ ਸਾਰੇ ਵਲੌਗਾਂ ਦਿਖਾਉਣਾ
उस तो बाद मेन चीज साडी पिंडी हुण दिल्ली गई सी ते दिल्ली हुण रीसेंटली ब्लॉक च दिल्ली जदों गई है पिछे हुण आपां रीसेंटली गए आं ते उहदे विच आपां नहीं पाउ ची पापा क्योंकि अपने वल सी कि मैं अपने वल विच कर जा जा के आपां वी शूट करदे सीगे ते हुण तुहानूं जिहड़ी क्लिप है देखो किद्दां मैडम बेबे साडी चुन्नी लै के बैठी है किद्दां पा रही है ठीक है ਤੇ ਹੁਣ ਉਸ ਤੋਂ ਅਗਲੀ ਲੈ ਕੇ ਆਉਂਦੇ ਆ ਸਨੈਪਚੈਟ ਸਟੋਰੀ ਤੁਹਾਨੂੰ ਜਿੱਦਾਂ ਦੱਸਿਆ ਬਹੁਤ ਫੇਵਰਟ ਹੋ ਗਿਆ ਵੇਖਦੇ ਆ ਫਰੰਟ ਕੈਮਰਾ ਆਨ ਕਰ ਦੋ ਐ ਮੰਕੀ ਵਾਲਾ ਹੈ ਦੇਖੋ ਮੰਕੀ ਜਦੋਂ ਦੇਖੋ ਕਿਤਾ ਬੁਲ ਉੱਤੇ ਨੂੰ ਕਰ ਰਹੀ ਆ ਦੇਖੋ ਤੇ ਹੁਣ ਅਨਾਜ਼ ਦੀ ਰੀਸੈਂਟਲੀ ਸਾਡੇ ਪਿੱਛੇ ਹੁਣੇ ਵਲੌਗ 'ਚ ਤੁਸੀਂ ਵੇਖਿਆ ਇੱਕ ਮੰਮੀ ਨੇ ਸੂਟ ਬਣਾਇਆ ਸੀਗਾ ਅਨਾਜ਼ ਦਾ ਤੇ ਉਹ ਵੇਖੋ ਮੰਮੀ ਨੇ ਸਿਵਾਇਆ ਸੀ ਫਰੋਕ ਦੇ ਨਾਲ ਚੁੜੀਆਂ ਪਾਈਆਂ ਉਹਨੇ ਫਸਟ ਟਾਈਮ ਜਿਹੜੀ ਆਪਾਂ ਦਿੱਲੀਓਂ ਦੀ ਨੇ ਸਾਨੂੰ ਫਰੋਕ ਦੀ ਮਹਿੰਗਾ ਲੈ ਗਈ ਫਰੋਕ ਮੰਮੀ ਨੇ ਹੀ ਸਿੱਧਿਆ ਜੇ ਕਿ ਤੁਸੀਂ ਕਲਿੱਪ ਵੇਖੀ ਤੇ ਉਸ ਤੋਂ ਬਾਅਦ ਅਗਲੀ ਕਲਿੱਪ ਲੈ ਕੇ ਆਉਂਦਾ ਫੋਟੋ ਜਿਸ 'ਚ ਉਹ ਬਣੀ ਸੀਗੀ ਰਾਧਾ ਤੁਸੀਂ ਸਾਰਿਆਂ ਨੇ ਰੀਲ ਵੀ ਦੇਖੀ ਆ ਫੋਟੋਜ਼ ਵੀ ਦੇਖੀ ਆ ਵਲੌਗ ਵੀ ਦੇਖਿਆ ਬਹੁਤ ਸੋਹਣੀ ਲੱਗ ਰਹੀ ਸੀ ਤੇ ਇਹ ਸੀਗੀ ਅਨਾਜ਼ ਦੀ ਸਾਡੇ 10th ਮੰਥ ਤੱਕ ਸਾਰੀ ਡਿਟੇਲ ਮਤਲਬ ਉਹਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਚੀਜ਼ ਸਾਨੂੰ ਅੱਛੀ ਲੱਗੀਆਂ ਉਹ ਚੀਜ਼ ਤੁਹਾਡੇ ਅੱਗੇ ਲੈ ਕੇ ਆਏ ਬਾਕੀ ਤੁਸੀਂ ਡੇਲੀ ਵਲੌਗ ਤੁਸੀਂ ਦੇਖਿਓ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਕਿਉਂਕਿ ਡੇਲੀ ਵਲੌਗ 'ਚ ਸਾਡੀ ਕੁੜੀ ਅਨਾਜ਼ ਅਸੀਂ ਸਾਰਿਆਂ ਦੀਆਂ ਅਨਾਜ਼ ਵੀ ਆਉਂਦੀ ਆ ਬਹੁਤ ਸਾਰੀ ਮਸਤੀ ਵੀ ਆਉਂਦੀ ਆ ਸੋ ਇੱਦਾਂ ਹੀ ਤੁਹਾਨੂੰ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਕਰਿਓ ਜ਼ਰੂਰ ਸਬਸਕ੍ਰਾਈਬ ਅਗਰ ਵੀਡੀਓ ਪਸੰਦ ਆਈ ਹੋਏਗੀ ਤੇ ਲਾਈਕ ਸ਼ੇਅਰ ਕਮੈਂਟ ਤੇ ਜ਼ਰੂਰ ਕਰ ਲਿਓ ਸਬਸਕ੍ਰਾਈਬ ਕਿਉਂਕਿ ਅਨਾਜ਼ ਦਾ ਬਰਥਡੇ ਆਉਣ ਵਾਲਾ ਹੈ ਤੇ ਆਪਾਂ ਕੁਝ ਪਲਾਨ ਬੜਾ ਵੱਡਾ ਕਰ ਰਹੇ ਹਾਂ ਤੁਹਾਨੂੰ ਜਿੰਨੀ ਦੱਸਾਂਗੇ ਹਾਂ ਮਤਲਬ ਸਾਰਿਆਂ ਲਈ ਸਬਸਕ੍ਰਾਈਬ ਕਰ ਲਿਓ ਮੈਂ ਕਹਿ ਰਿਹਾ ਕਰ ਲਿਓ ਵਲੌਗਾਂ 'ਚ ਬਣੇ ਰਹੋ ਤੁਹਾਨੂੰ ਪਹਿਲੇ ਪਤਾ ਚੱਲਦਾ ਜਾਊਗਾ ਡੇਲੀ ਪਤਾ ਚੱਲਦਾ ਜਾਊਗਾ ਕੀ ਅੱਗੇ ਆਉਣ ਵਾਲਾ ਹੈ ਕਿਉਂਕਿ ਅਨਾਜ਼ ਨਵੀਂ ਅਰਦੀ ਹੋ ਜਾਏਗੀ ਫਿਰ ਅਸੀਂ ਸ਼ੋਰ ਕੁਝ ਨਾ ਕੁਝ ਸਪੈਸ਼ਲ ਕਰਾਂਗੇ ਅਗਰ ਸਭ ਕੁਝ ਵਧੀਆ ਰਹਿੰਦਾ ਕਰੋਨਾ ਦਾ ਕੁਝ ਹੁੰਦਾ ਨਹੀਂ ਹੈ ਮਤਲਬ ਦੁਬਾਰਾ ਵੇਵ ਨਹੀਂ ਆਉਂਦੀ ਜਾਂ ਲੋਕਡਾਊਨ ਨਹੀਂ ਲੱਗਦਾ ਸੋ ਜ਼ਰੂਰ ਤੁਹਾਡੇ ਲਈ ਸਪੈਸ਼ਲ ਲੈ ਕੇ ਆਵਾਂਗੇ ਸੋ ਕਿੱਦਾਂ ਦਾ ਲੱਗਿਆ ਵਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੇ ਵਲੌਗ ਨੂੰ ਕਰਦੇ ਹਾਂ ਅਸੀਂ ਇੱਥੇ ਐਂਡ ਟਿਲ ਦੈਨ ਬਾਏ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ